ਹੁਣ ਜੋ ਆਪਾਂ ਨੁਸਖਾ ਤਿਆਰ ਕਰ ਰਹੇ ਹਾਂ ਉਹਦੀ ਜਿਹੜੀ ਜਿਨ੍ਹਾਂ ਨੇ ਤਿਆਰ ਕਰਨਾ ਤੁਹਾਡਾ ਸਵਾਗਤ ਕਰਨਗੀਆਂ। हाँ जी, हुण आप अज नुस्खा किहड़ा बना रहे हैं? ਅੱਜ ਜੀ ਅਸੀਂ ਪੁਰਾਣੀ ਤੋਂ ਪੁਰਾਣੀ ਖਾਂਸੀ ਠੀਕ ਕਰਨ ਲਈ ਬਣਾ ਰਹੇ ਹਾਂ ਨੁਸਖਾ ਹੈ। ਜਿਨ੍ਹਾਂ ਨੂੰ ਪੁਰਾਣੀ ਤੋਂ ਪੁਰਾਣੀ ਖਾਂਸੀ ਹੈ ਜਿਵੇਂ ਕਿ ਠੀਕ ਨਹੀਂ ਹੋ ਰਹੀ, ਉਹਦੇ ਲਈ ਅਸੀਂ ਤੁਹਾਨੂੰ ਨੁਸਖਾ ਦੱਸਾਂਗੇ। ਤੁਸੀਂ ਸਾਰਾ ਸਮਾਨ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੈ। हाँ जी दर्शकों, मैं ਤੁਹਾਨੂੰ ਜਿਹੜਾ ਸਮਾਨ ਦਿਖਾਉਂਦਾ ਹੈ, ਜਿਹੜੇ ਆਪਾਂ ਨੇ ਪਿੱਛੇ ਮੈਂ ਤੁਹਾਨੂੰ ਅੱਕ ਦਿਖਾਇਆ ਹੈ, ਇਹ ਉਹ ਅੱਕ ਦੇਸੀ ਅੱਕ ਜੋ ਆਮ ਆਪਣੇ ਆਲੇ ਦੁਆਲੇ ਖੜਾ ਰਹਿੰਦਾ। ਇਹ ਦੇਸੀ ਅੱਕ ਆ ਤੇ ਇਹਦੇ ਪੱਤੇ ਜਿਹੜੇ ਆਪਣੇ ਤੋੜੇ ਨੇ, ਇਹ ਪੱਤੇ ਨੇ ਇਹਦੇ ਪੱਤੇ। ਤੇ ਪਹਿਲੀ ਜਿਹੜੀ ਜਵੈਣ ਆ ਤੁਹਾਡੇ ਸਾਹਮਣੇ ਪਈ, ਆਪਣੇ 4 ਜਵੈਣਾਂ ਲੈਣੀ ਹੈ। ਪਹਿਲੀ ਜਵੈਣ ਕਰਪਸ ਅਜਵੈਣ ਆ ਜਿਹੜੀ, ਉਹ ਥੋੜੀ ਬਰੀਕ ਹੁੰਦੀ ਆ ਹੋਰ ਜਵੈਣ ਨਾਲੋਂ। ਆ ਦੇਖੋ ਇਹ ਬਰੀਕ ਹੁੰਦੀ ਆ। ਤੇ ਦੂਜੀ ਆ ਖੁਰਾਸਾਨੀ ਅਜਵੈਣ। ਆ ਖੁਰਾਸਾਨੀ ਅਜਵੈਣ ਪਈ ਆ ਤੇ ਥੋੜੀ ਜਿਹੀ ਮੋਟੀ ਹੁੰਦੀ ਆ ਖੁਰਾਸਾਨੀ ਅਜਵੈਣ। ਤੇ ਅੱਗੇ ਦੇਸੀ ਅਜਵੈਣ ਜਿਹੜੀ ਆਪਾਂ ਆਮ ਘਰਾਂ 'ਚ ਵਰਤਦੇ ਆ, ਇਹ ਦੇਸੀ ਅਜਵੈਣ ਸਾਫ਼ ਸੁਥਰੀ ਅਜਵੈਣਾਂ ਲੈਣੀਆਂ ਸਾਰੀਆਂ, 4 ਦੀ 4। ਤੇ ਅੱਗੇ ਆ ਗਈ ਅਜਮੋਦ। ਆ ਅਜਮੋਦ ਅਜਵੈਣ ਦੇਖ ਲਓ ਚੰਗੀ ਤਰ੍ਹਾਂ, ਇਹਦੀ ਪਹਿਚਾਣ ਦੇਖ ਲਓ ਵੀ ਆ ਐਵੇਂ ਹੁੰਦੀ ਹੈ, ਇਹਨੂੰ ਕਹਿੰਦੇ ਅਜਮੋਦ। ਫਿਰ ਆ ਗਿਆ ਆਪਣਾ ਕਾਲਾ ਨਮਕ। ਕਾਲਾ ਨਮਕ ਬਿਲਕੁਲ ਆਪਣਾ ਜਿਹੜਾ ਪੀਸਿਆ ਹੈ ਉਹੀ ਨਮਕ ਤੁਸੀਂ ਲੈਣਾ ਹੈ। ਫਿਰ ਆ ਗਿਆ ਮੱਖਣ। ਮੱਖਣ ਜੋ ਮੱਖਣ ਹੁੰਦਾ ਹੈ ਉਹ ਆਪਾਂ ਨੇ ਵਧੀਆ ਮੱਖਣ ਲੈਣਾ। ਆ ਮੱਖਣ ਆ ਜੀ, ਮੱਖਣ ਜਿਹੜਾ ਘਰ ਦਾ ਮੱਖਣ ਆ। ਤੇ ਇਹ ਘੜਾ ਜੋ ਦਵਾਈ ਵਿੱਚ ਵਰਤਣਾ, ਤੇ ਆਪਾਂ ਨੂੰ ਮਿੱਟੀ ਚਾਹੀਦੀ ਆ ਘੜਾ ਲਿਪਣ ਵਾਸਤੇ। ਇਹ ਸਾਰੀਆਂ ਚੀਜ਼ਾਂ ਅਸੀਂ ਤੁਹਾਨੂੰ ਦਿਖਾਤੀਆਂ ਤੇ ਹੁਣ ਸਟੈਪ ਬਾਈ ਸਟੈਪ ਤੁਹਾਨੂੰ ਸਾਰੀ ਵੀਡੀਓ ਵਿੱਚ ਦੱਸਾਂਗੇ ਵੀ ਆਪਾਂ ਨੇ ਜੋ ਕਿਵੇਂ ਦਵਾਈ ਬਣਾਉਣੀ ਆ। A to Z ਸਾਰਾ ਸਿਸਟਮ ਤੁਹਾਨੂੰ ਸਮਝਾਵਾਂਗੇ। ਸਾਡੀ ਟੀਮ ਹੁਣ ਬਣਾਉਣ ਨੂੰ ਦਵਾਈ ਤਿਆਰ ਆ। ਤੇ ਜਿਹੜੀ ਦਵਾਈ ਬਣਾਉਣੀ ਆ ਤਾਂ ਕੱਲਾ ਆਪਾਂ ਨੇ ਜੋ ਸਾਨੂੰ ਆ ਮੁੰਡੇ ਨੇ ਬੜਾ ਯੋਗਦਾਨ ਦਿੱਤਾ ਹੈ। ਤੇ ਮੁੰਡੇ ਤੇ ਪ੍ਰਨੀਤ ਕੌਰ ਤੇ ਮਨਪ੍ਰੀਤ ਕੌਰ, ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਤੀਆਂ। ਹੁਣ ਅਗਲੀ ਕਾਰਵਾਈ ਆਪਾਂ ਦੱਸਾਂਗੇ ਬਣਾਉਣਾ। ਤੁਸੀਂ ਕਰਨਾ ਕੀ ਆ, ਜਿਹੜਾ ਆਹ ਪੱਤੇ ਆ ਅੱਕ ਦੇ ਲਿੱਤੇ ਨੇ, ਇਹ ਸਾਰੇ ਤੁਸੀਂ ਧੋ ਲੈਣੇ ਆ। ਇਹ ਧੋਤੇ ਹੋਏ ਆ ਆਪਾਂ ਨੇ ਚੰਗੀ ਤਰ੍ਹਾਂ, ਪਹਿਲਾਂ ਧੋਣੇ ਨੇ ਪਾਣੀ ਨਾਲ ਤੇ ਦੋਹਾਂ ਪਾਸੇ ਤੋਂ ਧੋਣੇ ਨੇ। ਤੇ ਧੋਣ ਤੋਂ ਬਾਅਦ ਕੱਪੜੇ ਨਾਲ ਸੁਕਾ ਲੈਣੇ ਆ। ਹੁਣ ਜਿਹੜੀ ਅਗਲੀ ਦਵਾਈ ਦਾ ਪ੍ਰੋਸੀਜਰ ਆ ਉਹ ਦੱਸਾਂਗੇ ਕਿਵੇਂ ਬਣਦੀ ਆ। ਤੁਸੀਂ ਬਸ ਕੁਝ ਮਿੰਟਾਂ ਵਿੱਚ ਅਗਲੀ ਵੀਡੀਓ ਦਾ ਦੇਖੋਗੇ ਕਿਵੇਂ ਪ੍ਰੋਸੈਸ ਚੱਲਦਾ। ਅਗਲਾ ਜੋ ਪ੍ਰੋਸੀਜਰ ਆ ਉਹ ਐਵੇਂ ਆ ਵੀ ਆਪਾਂ ਨੇ ਕੱਲੇ ਪੱਤੇ ਦੀਆਂ ਜੋਟੀਆਂ ਬਣਾ ਲੈਣੀਆਂ। ਜੋਟੀਆਂ ਮੀਨ ਜਿਵੇਂ ਹੁਣ ਦਿਖਾਉਣਗੇ ਤੁਹਾਨੂੰ, ਆ ਜੋਟੀ ਆ ਪੱਤੇ ਦਾ, ਪੱਤੇ ਨਾਲ ਆਕਾਰ ਬਣਾਉਣਾ ਐਵੇਂ ਕਰ। ਇਹ ਸਾਰੀਆਂ ਜੋਟੀਆਂ ਬਣ ਗਈਆਂ ਜਿੰਨੀਆਂ ਤੁਸੀਂ ਦੇਖ ਰਹੇ ਹੋ। ਤੇ ਹੁਣ ਇਹਦਾ ਕੀ ਆ, ਜਿਵੇਂ ਆ ਹੁਣ ਤੁਸੀਂ ਪਹਿਲਾਂ ਜਿਹੜਾ ਤੁਹਾਡਾ ਸਟੈਪ ਆ, ਇਹਦੇ ਪਰ ਹੁਣ ਆਪਾਂ ਨੇ ਪਹਿਲਾਂ ਮੱਖਣੀ ਲਾਉਣੀ ਹੈ। ਜਿਹੜੀ ਮੱਖਣੀ ਲਿੱਤੀ ਆਪਾਂ ਨੇ, ਪੱਤੇ ਪਰ ਮੱਖਣੀ ਲਾ ਦੇਣੀ। ਬਿਲਕੁਲ ਮੱਖਣੀ ਚੰਗੀ ਤਰ੍ਹਾਂ ਪੱਤੇ ਨੂੰ ਲਾ ਦੇਣੀ ਆ, ਨਾ ਤਾਂ ਬਹੁਤੀ ਹੋਵੇ ਨਾ ਜ਼ਿਆਦਾ ਘੱਟ ਹੋਵੇ। ਕਹਿਣ ਦਾ ਭਾਵ ਪੱਤੇ ਪਰ ਮੱਖਣੀ ਚੰਗੀ ਤਰ੍ਹਾਂ ਲੱਗ ਜਾਵੇ। ਹੁਣ ਪਹਿਲਾਂ ਵੀ ਆਪਾਂ ਨੇ ਕੀ ਕਰਨਾ, ਪੱਤੇ ਪਰ ਜਿਹੜੀ ਮੱਖਣੀ ਲਾਈ ਆ, ਪਹਿਲੀ ਜਮੈਣ ਜੋ ਪਾਈ ਆ, ਇੱਕ 4 ਜਮੈਣਾਂ ਪਈਆਂ ਹੋਈਆਂ, ਤਾਂ ਪਹਿਲੀ ਜਮੈਣ ਜਾ ਕੇ ਆ ਦੂਜੀ ਪੈਗੀ, ਤੀਜੀ ਪੈਗੀ, ਚੌਥੀ। 4 ਜਮੈਣਾਂ ਇਹਦੇ ਪਰ ਤੁਸੀਂ ਪਾਤੀਆਂ ਐਵੇਂ। ਤੇ ਐਂਡ 'ਚ ਪਾਉਣਾ ਨਮਕ। ਨਮਕ ਵੀ ਇਹਦੇ ਉੱਪਰ ਭੁੱਕ ਦੇਣਾ ਥੋੜਾ ਆਪਾਂ ਨੇ। ਇਹ ਨਮਕ ਮਤਲਬ ਕਹਿਣ ਦਾ ਭਾਵ 4 ਜਵੈਣਾਂ ਚੋਂ ਕੱਲੀ ਜਵੈਣ ਲੈ ਕੇ ਆਪਾਂ ਨੇ ਪੱਤੇ ਪਰ ਪਹਿਲਾਂ ਮੱਖਣੀ ਲਾਈ, ਤੇ ਕੱਲੀ ਜਵੈਣ ਪਾਤੀ। ਜਿਵੇਂ ਆ ਜਵੈਣ ਆ, ਨਮਕ ਪਿਆ, ਮੱਖਣੀ ਪਈ ਆ, ਤੇ ਪੱਤੇ ਪਰ ਹੁਣ ਦੂਜਾ ਪੱਤਾ ਲਾ ਦੇਣਾ ਜਿਹੜੀ ਆਪਣੇ ਜੋਟੀ ਨਾਲ ਜੋਟੀ ਮਿਲਾਉਣੀ ਸੀ। ਇਹ ਲੱਗ ਗਿਆ ਤੁਹਾਡਾ ਪਹਿਲੀ ਮਤਲਬ ਜਿਹੜੀ ਪ੍ਰੋਸੈਸ ਆ, ਤੁਹਾਡਾ ਪੱਤਾ ਐਵੇਂ ਤਿਆਰ ਹੋ ਗਿਆ, ਜਿਹੜਾ ਆਪਾਂ ਨੇ ਹੁਣ ਪਾਉਣਾ ਘੜੇ ਵਿੱਚ। ਆ ਪੱਤਾ ਜਿਵੇਂ ਆਪਾਂ ਨੇ ਜੋਟੀ ਬਣਾਈ ਇਹਨੂੰ ਘੜੇ ਵਿੱਚ ਪਾ ਦੇਣਾ। ਖਾਲੀ ਘੜਾ ਜਿਹੜਾ ਵਧੀਆ ਹੋਵੇ, ਮਜ਼ਬੂਤ ਹੋਵੇ। ਆ ਪੱਤਾ ਤੁਹਾਡੇ ਸਾਹਮਣੇ ਪੈ ਗਿਆ ਥੱਲੇ।
ਹੁਣ ਆਪਾਂ ਨੇ ਕੱਲੀ ਜਿਵੇਂ ਆ ਪੱਤਾ ਤਿਆਰ ਕੀਤਾ ਹੈ, ਮੱਖਣੀ ਲਾ ਕੇ ਅਜਵਾਇਣਾ ਲਾ ਕੇ ਨਮਕ ਪਾ ਕੇ ਜੋ ਆਪਣੇ ਪੱਤਾ ਤਿਆਰ ਕੀਤਾ ਹੈ, ਹੁਣ ਸਾਰੇ ਜਿੰਨੇ ਆਪਣੇ ਤਿੰਨੇ ਬੈਠੇ ਨੇ ਜਿਨ੍ਹਾਂ ਨੇ ਇਹ ਸਾਰੀ ਦਵਾਈ ਬਣਾਉਣੀ ਆ, ਐਵੇਂ ਹੀ ਸਾਰਿਆਂ ਨੇ ਮੱਖਣੀ ਲਾ ਦੇਣੀ ਆ। ਕੱਲੇ ਨੇ ਕੱਲੀ ਅਜਵਾਇਣ ਨਮਕ ਮੱਖਣੀ ਲਾ ਕੇ ਤੇ ਇਹਦੇ ਵਿੱਚ ਭੁੱਕ ਦੇਣੀ ਆ। ਉਵੇਂ ਜਿਵੇਂ ਆਪਾਂ ਨੇ ਪੱਤੇ ਪਰ ਸਾਰੀਆਂ ਅਜਵਾਇਣਾਂ ਨਮਕ ਪਾ ਕੇ ਰੱਖ ਲਿਆ, ਹੁਣ ਪੱਤੇ ਨਾਲ ਪੱਤਾ ਜੋੜਤਾ। ਇਹ ਹੁਣ ਪੱਤਾ ਆਪਾਂ ਨੇ ਘੜੇ ਵਿੱਚ ਪਾਤਾ। ਬਸ ਐਵੇਂ ਹੀ ਸਾਰੀਆਂ ਜਿਵੇਂ ਪੱਤੇ ਨੇ ਸਾਰੇ ਪਰ ਆਪਾਂ ਨੇ ਮੱਖਣੀ ਲਾ ਕੇ ਅਜਵਾਇਣਾ ਪਾ ਕੇ ਬਸ ਜੋਟੀ ਨਾਲ ਜੋਟੀ ਬਣਾ ਕੇ ਘੜੇ ਵਿੱਚ ਪਾਈ ਜਾਣੀ ਹੈ। ਸਾਰੀਆਂ ਵਾਰੀ ਜਿੰਨੀ ਤੁਸੀਂ ਦਵਾਈ ਬਣਾਉਣੀ ਉਨੀ ਕੁ ਬਣਾ ਕੇ ਉਹਦੇ ਵਿੱਚ ਪਾਈ ਜਾਣੀ ਹੈ। ਤੇ ਫਿਰ ਘੜੇ ਦਾ ਬਸ ਜਿਹੜਾ ਭਾਗ ਆ ਵੀ ਸਿਰੇ ਤੱਕ ਨਹੀਂ ਭਰਨਾ, ਤੇ ਇੰਨਾ ਕੁ ਮਤਲਬ ਤੁਸੀਂ ਊਣਾ ਛੱਡਣਾ ਵੀ ਘੱਟੋ ਘੱਟ 4 ਉਂਗਲ ਘੱਟੋ ਘੱਟ ਜਗ੍ਹਾ ਹੋਵੇ, ਪੂਰਾ ਨਹੀਂ ਭਰਨਾ ਵੀ ਇੱਥੇ ਤੱਕ ਨਹੀਂ ਭਰਨਾ ਹੈਗਾ। ਤੇ ਅੱਧੇ ਤੋਂ ਥੋੜ੍ਹਾ ਵੱਧ ਭਰ ਕੇ ਬਸ ਤੁਸੀਂ ਜਿਹੜਾ ਪਹਿਲਾ ਪ੍ਰੋਸੈਸ ਆ ਉਹ ਆਪਣਾ ਹੋ ਗਿਆ। ਤੇ ਅੱਗੇ ਜਿਹੜਾ ਆਪਾਂ ਨੇ ਬਣਾਉਣ ਦਾ ਢੰਗ ਵਰਤਣਾ ਹੈ ਉਹ ਮੈਂ ਤੁਹਾਨੂੰ ਫੇਰ ਨਾਲ ਦੀ ਨਾਲ ਦੱਸੂਗਾ। ਫਿਲਹਾਲ ਤੁਸੀਂ ਅਗਲਾ ਜਿਹੜੀ ਕਾਰਵਾਈ ਉਹ ਦੇਖੋਗੇ ਆਪ। ਸਾਰੇ ਪੱਤੇ ਘੜੇ ਵਿੱਚ ਪਾ ਕੇ ਆਪਾਂ ਨੇ ਐ ਮਿੱਟੀ ਨਾਲ ਘੜਾ ਲੇਪ ਕਰਨਾ ਹੈ, ਜਿਵੇਂ ਹੁਣ ਕੀਤਾ ਹੋਇਆ ਨਾ ਐਵੇਂ ਸਾਰਾ ਲੇਪ ਕਰਨਾ, ਸਾਰਾ ਕਵਰ ਕਰਨਾ। ਆਪਾਂ ਕਵਰ ਕਰਨ ਤੋਂ ਬਾਅਦ ਇਹ ਜੀ ਸਾਰਾ ਸੁਕਾ ਕੇ ਐਨ ਬਿਲਕੁਲ ਘੜੇ ਨੂੰ ਸੁਕਾ ਕੇ ਪੂਰਾ ਸੁਕਾ ਲੈਣਾ। ਪੂਰਾ ਘੜਾ ਸੁੱਕ ਕੇ ਫਿਰ ਆਪਾਂ ਨੇ ਅਗਲੀ ਜਿਹੜਾ ਪ੍ਰੋਸੈਸ ਆ ਉਹ ਦਿਖਾਵਾਂਗੇ। ਪਾਥੀਆਂ ਲੈ ਕੇ ਤੁਸੀਂ ਅਗਲੀ ਜਿਹੜਾ ਕੰਮ ਕਰਨਾ ਹੈ, ਪਾਥੀਆਂ ਦਾ ਚੂਰਾ ਬਣਾ ਕੇ ਪਹਿਲਾਂ ਤਾਂ ਥੱਲੇ ਰੱਖਣੀਆਂ ਨੇ, ਜਿਵੇਂ ਆ ਰੱਖੀਆਂ ਗਈਆਂ ਨੇ ਪਾਥੀਆਂ ਸਾਰੀਆਂ ਥੱਲੇ ਰੱਖ ਕੇ ਵਿਚਾਲੇ ਤੁਸੀਂ ਜਿਹੜਾ ਆਪਾਂ ਨੇ ਘੜੇ ਵਿੱਚ ਦਵਾਈ ਪਾਈ ਆ ਪਾ ਕੇ ਰੱਖ ਦੇਣੀ। ਤੇ ਇਹਦੇ ਆਲੇ ਦਾਲੇ ਆਪਾਂ ਨੇ ਪਾਥੀਆਂ ਚਿਣ ਦੇਣੀਆਂ ਚੰਗੀ ਤਰ੍ਹਾਂ। ਥੱਲੇ ਕੁਝ ਗੱਤੇ ਅਖਬਾਰ ਲਾ ਦਿਓ ਵੀ ਜਿਹਦੇ ਨਾਲ ਅੱਗ ਛੇਤੀ ਲੱਗ ਜਾਵੇ। ਦੋਹੇ ਘੜਿਆਂ ਨੂੰ ਆਪਾਂ ਨੇ ਦਵਾਈ ਜਿਹੜੀ ਪਾਈ ਆ ਐਂ ਬਿਲਕੁਲ ਐਂ ਚਾਰੇ ਤਰਫ ਤੇ ਇਹਨੂੰ ਪਾਥੀਆਂ ਲਾ ਦੇਣੀਆਂ, ਬਿਲਕੁਲ ਕਵਰ ਕਰਕੇ। ਹੁਣ ਇਹਨੂੰ ਆਪਾਂ ਨੇ ਲਾ ਦੇਣੀ ਆ ਅੱਗ। ਹੁਣ ਅੱਗ ਆਪਾਂ ਨੇ ਸਾਰੀ ਪਾਥੀ ਨੂੰ ਲਾਤੀ ਤੇ ਘੱਟੋ ਘੱਟ ਇਹਨੂੰ ਜਦੋਂ ਤੱਕ ਪੂਰੀ ਅੱਗ ਪਕੜਦੀ ਨਹੀਂ, ਇਹਨੂੰ ਪੂਰੀ ਅੱਗ ਤੋਂ ਬਾਅਦ ਅੱਗ ਠੰਡੀ ਹੋਣ ਦੇਣੀ ਆਪਾਂ ਨੇ। ਫਿਰ ਘੜੇ ਕੱਟਣੇ ਵਿੱਚ ਜਿਹੜੀ ਆਪਾਂ ਨੇ ਅੱਗ ਪਾਥੀਆਂ ਨਾਲ ਲਾਈ ਸੀ ਤੇ ਆ ਹੁਣ ਸਾਰੀ ਅੱਗ ਬੁਝ ਗਈ। ਤੇ ਫਿਰ ਐਵੇਂ ਘੜੇ ਆਪਾਂ ਨੇ ਕੱਢ ਲੈਣੇ ਵਿੱਚ, ਠੀਕ ਹੈ। ਇਹ ਹੁਣ ਸਾਰੇ ਘੜੇ ਕੱਢ ਕੇ ਤੇ ਆਪਾਂ ਨੇ ਬਿਲਕੁਲ ਠੰਡਾ ਹੋਣ ਤੋਂ ਬਾਅਦ ਇਹਦੇ ਵਿੱਚੋਂ ਜਿਹੜੀ ਦਵਾਈ ਆ ਉਹ ਕੱਢਣੀ ਆ। ਤੁਸੀਂ ਹੁਣ ਇੱਥੇ ਤੱਕ ਦੇਖ ਲਓ ਵੀ ਆਪਾਂ ਨੇ ਕਿਵੇਂ ਦਵਾਈ ਤਿਆਰ ਕੀਤੀ ਆ। ਅੱਗ ਮਚਾ ਕੇ ਘੜਿਆਂ ਨੂੰ ਠੰਡਾ ਹੋਣ ਤੋਂ ਬਾਅਦ ਵਿੱਚੋਂ ਦਵਾਈ ਕੱਢ ਲੈਣੀ ਆ ਸਾਰੀ। ਅੱਗ ਲਾਉਣ ਤੋਂ ਬਾਅਦ ਆਪਾਂ ਨੂੰ ਜਿਹੜੀ ਦਵਾਈ ਆ ਐਵੇਂ ਮਿਲਣੀ ਆ ਵਿੱਚ, ਤੇ ਉਹ ਦਵਾਈ ਸਾਰੀ ਕੱਢ ਕੇ ਆਪਾਂ ਨੇ ਆਹ ਦਵਾਈ ਸਾਰੀ ਤਿਆਰ ਹੋਊਗੀ। ਐਵੇਂ ਸਾਰੀ ਦਵਾਈ ਜਿਹੜੀ ਹੈਗੀ ਪੱਤੇ ਜਵੈਣ ਜੋ ਵੀ ਆਪਾਂ ਨੇ ਸਮਾਨ ਵਿੱਚ ਪਾਇਆ ਸੀ ਉਹ ਸਾਰਾ ਇਹੋ ਜਿਹਾ ਹੋ ਜਾਣਾ ਹੈ। ਤੇ ਆਪਾਂ ਨੇ ਇਹਨੂੰ ਬਿਲਕੁਲ ਪਾਊਡਰ ਬਣਾ ਲੈਣਾ, ਮਿਕਸੀ ਵਿੱਚ ਪਾਊਡਰ ਬਣਾ ਕੇ ਇਹਦਾ ਚੂਰਨ ਬਣ ਜਾਊਗਾ। ਬਿਲਕੁਲ ਕੱਪੜ ਛਾਣ ਕਰਕੇ ਇਹਨੂੰ ਸਾਰੀ ਨੂੰ ਮਿਕਸੀ ਵਿੱਚ ਪਾਊਡਰ ਬਣਾ ਲੈਣਾ। ਕੱਪੜ ਛਾਣ ਕਰਕੇ ਇਹਦਾ ਅੱਧਾ ਚਮਚਾ ਤੇ 2 ਚਮਚ ਸ਼ਹਿਦ ਦੇ ਮਿਲਾ ਕੇ, ਅੱਧਾ ਚਮਚਾ ਦਵਾਈ ਦਾ ਤੇ 2 ਚਮਚੇ ਸ਼ਹਿਦ ਦੇ ਮਿਲਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਤੁਸੀਂ ਸਵੇਰੇ ਖਾਲੀ ਪੇਟ ਤੇ 1 ਘੰਟਾ ਕੁਛ ਨਹੀਂ ਖਾਣਾ। ਖਾਲੀ ਪੇਟ ਖਾ ਲਓ ਸਵੇਰੇ ਤੇ ਸ਼ਾਮ ਨੂੰ 5 ਵਜੇ, ਫਿਰ ਘੰਟਾ ਕੁਛ ਨਹੀਂ ਖਾਣਾ। ਲਗਾਤਾਰ ਤੁਸੀਂ ਇਹਨੂੰ 2-3 ਮਹੀਨੇ ਖਾ ਲਓ। ਜਿੰਨੀ ਵੀ ਪੁਰਾਣੀ ਤੁਹਾਡੀ ਖਾਂਸੀ ਆ, ਜਿੰਨੀ ਵੀ ਉਲਝੀ ਹੋਈ ਖਾਂਸੀ ਆ, ਜਿਹੜੀ ਕਿਸੇ ਵੀ ਡਾਕਟਰ ਤੋਂ ਠੀਕ ਨਹੀਂ ਹੋਈ, ਜਿਹੜੀ ਆ ਮੈਂ ਤੁਹਾਨੂੰ ਦਵਾਈ ਦੱਸੀ ਆ ਬਣਾਉਣੀ, ਪੂਰਾ ਪ੍ਰੋਸੈਸ ਤੁਹਾਨੂੰ ਦੱਸਿਆ ਵੀ ਕਿਵੇਂ ਦਵਾਈ ਤਿਆਰ ਹੁੰਦੀ ਆ। ਬੜਾ ਸੌਖਾ ਹੈ, ਤੁਸੀਂ ਘਰ ਬਣਾ ਸਕਦੇ ਹੋ। ਤੇ ਇਹ ਦਵਾਈ ਨਾਲ ਤੁਹਾਡੀ ਪੁਰਾਣੀ ਖਾਂਸੀ, ਬਲਗਮ, ਚਾਹੇ
ਜਿਹਨੂੰ ਕਹਿੰਦੇ ਨੇ ਵੀ ਕੁੱਤੇ ਦੀ ਖਾਂਸੀ ਹੁੰਦੀ ਹੈ, ਕੁੱਤਾ ਖਾਂਸੀ ਉਹਨੂੰ ਹੁੰਦੀ ਆ, ਜਿਹਦੇ ਨਾਲ ਆਵਾਜ਼ ਬਹੁਤ ਬੁਰੀ ਆਉਂਦੀ ਆ, ਉਹਨੂੰ ਕੁੱਤਾ ਖਾਂਸੀ ਕਹਿ ਦਿੰਦੇ ਆ। ਜਾਂ ਪੁਰਾਣੀ ਖਾਂਸੀ, ਚਾਹੇ ਜਿੰਨੀ ਮਰਜ਼ੀ ਪੁਰਾਣੀ ਖਾਂਸੀ ਆ, 5 ਸਾਲ 10 ਸਾਲ ਦੀ ਖਾਂਸੀ ਜੜ ਤੋਂ ਠੀਕ ਹੋ ਜਾਣੀ ਹੈ। ਲਗਾਤਾਰ ਤੁਸੀਂ ਇਹ ਜਿਹੜਾ ਮੈਂ ਚੂਰਨ ਤੁਹਾਨੂੰ ਬਣਾਉਣਾ ਦੱਸਿਆ ਇਹ ਬਣਾਓ ਤੇ ਵਰਤੋ, ਜਿਵੇਂ ਤੁਹਾਨੂੰ ਖੁਰਾਕ ਦੱਸੀ ਆ, ਵਰਤ ਕੇ ਤੁਸੀਂ 2-3 ਮਹੀਨੇ ਖਾਓ। ਲਗਾਤਾਰ ਖਾਣ ਨਾਲ ਤੁਹਾਡੀ ਜਿਹੜੀ ਹੈਗੀ ਆ ਖਾਂਸੀ ਬਿਲਕੁਲ ਜੜ ਤੋਂ ਠੀਕ ਹੋ ਜੂਗੀ। ਬਾਕੀ ਤੁਸੀਂ ਪਰਹੇਜ਼ ਜਿਹੜੇ ਰੱਖਣੇ ਆ, ਖੱਟੀ ਤਲੀ ਚੀਜ਼, ਅਚਾਰ ਤੇ ਖੱਟੀ ਤਲੀ ਚੀਜ਼, ਅਚਾਰ, ਕੋਈ ਵੀ ਠੰਡਾ ਪਾਣੀ ਪਰਹੇਜ਼ ਰੱਖਣਾ ਹੈ ਤੇ ਚੌਲ ਜ਼ਿਆਦਾ ਨਹੀਂ ਖਾਣੇ। ਸਾਰਾ ਪਰਹੇਜ਼ ਰੱਖ ਕੇ ਜੋ ਵੀ ਖਾਂਸੀ ਦੇ ਪਰਹੇਜ਼ ਹੁੰਦੇ ਉਹ ਰੱਖਣੇ ਨੇ ਤੇ ਲਗਾਤਾਰ ਖਾਓ ਤੇ ਵਰਤਣ ਤੋਂ ਬਾਅਦ ਥੋੜੀ ਜੜ ਤੋਂ ਖਾਂਸੀ ਠੀਕ ਹੋ ਜਾਣੀ ਹੈ। ਚਾਹੇ ਤੁਸੀਂ ਕਿੰਨੇ ਵੀ ਡਾਕਟਰਾਂ ਤੋਂ ਦਵਾਈ ਲਿੱਤੀ ਹੈ, ਜਿਨ੍ਹਾਂ ਡਾਕਟਰਾਂ ਤੋਂ ਤੁਹਾਡੀ ਖਾਂਸੀ ਠੀਕ ਨਹੀਂ ਹੋਈ, ਇਹ ਦੇਸੀ ਜਿਹੇ ਫਾਰਮੂਲੇ ਨੇ ਤੁਹਾਡੀ ਜੜ ਤੋਂ ਖਾਂਸੀ ਠੀਕ ਕਰ ਦੇਣੀ ਹੈ। ਤੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਿਓ ਤੇ ਵੀਡੀਓ ਨੂੰ ਪੂਰੇ ਧਿਆਨ ਨਾਲ ਦੇਖ ਕੇ ਦਵਾਈ ਧਿਆਨ ਨਾਲ ਬਣਾਇਓ। ਇਹ ਦਵਾਈ ਤੁਹਾਨੂੰ ਬਹੁਤ ਫਾਇਦਾ ਦੇਊਗੀ ਤੇ ਆਪਾਂ ਅਗਲੀ ਵੀਡੀਓ ਵਿੱਚ ਕੋਈ ਵਧੀਆ ਫਾਰਮੂਲਾ ਲੈ ਕੇ ਹੋਰ ਤੁਹਾਨੂੰ ਦਿਖਾਵਾਂਗੇ ਜੋ ਕਿ ਤੁਹਾਡੇ ਕੰਮ ਆ ਸਕੇ। ਤੇ ਇਹ ਫਾਰਮੂਲਾ ਜਿਹੜਾ ਜੋ ਅਸੀਂ ਦੱਸਿਆ ਹੈ, ਬਣਾ ਕੇ ਦੱਸਿਆ ਤੁਹਾਨੂੰ ਪੂਰਾ ਪਹਿਲਾਂ ਤੋਂ ਲੈ ਕੇ ਅਖੀਰ ਤੱਕ ਸਾਰਾ ਫਾਰਮੂਲਾ ਬਣਾ ਕੇ ਦੱਸਿਆ ਹੈ। ਇਹ ਫਾਰਮੂਲੇ ਨੂੰ ਵਰਤ ਕੇ ਲਾਹਾ ਜ਼ਰੂਰ ਲਾਓ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ।